ਹਾਂਜੀ ਸਟੂਡੈਂਟਸ, ਹੁਣ ਆਪਾਂ ਸਟੱਡੀ ਕਰਦੇ ਹਾਂ ਇੱਕ ਹੋਰ ਨੈਚੁਰਲ ਫੀਨੋਮੀਨਾ ਵਿਚ ਇਜ਼ ਬੇਸਡ ਔਨ ਐਟਮੋਸਫੇਰਿਕ ਰਿਫਰੈਕਸ਼ਨ, ਅਤੇ ਇਸਦਾ ਨਾਮ ਹੈ ਵਾਈ ਡੂ ਸਟਾਰਸ ਟਵਿੰਕਲ ਐਟ ਨਾਈਟ, ਕਿਉਂ ਟਿਮਟਮਾਉਂਦੇ ਆ ਤਾਰੇ। ਅਤੇ ਧਿਆਨ ਨਾਲ ਸਮਝੋ, ਆਪਾਂ ਨੂੰ ਪਤਾ ਹੈ ਅਰਥ ਦੇ ਸਰਾਊਂਡਿੰਗ ਜੋ ਐਟਮੋਸਫੀਅਰ ਹੈ ਇਹ ਬਹੁਤ ਸਾਰੀਆਂ ਡਿਫਰੈਂਟ ਲੇਅਰਸ ਤੋਂ ਬਣਿਆ ਹੋਇਆ, ਅਤੇ ਹਰ ਇੱਕ ਲੇਅਰ ਦੀ ਆਪਟੀਕਲ ਡੈਂਸਿਟੀ ਅੱਡ ਅੱਡ ਹੈ। ਅਪਰ ਲੇਅਰਸ ਆਰ ਲੈਸ ਡੈਂਸਰ ਐਜ਼ ਕੰਪੇਅਰ ਟੂ ਲੋਅਰ ਲੇਅਰਸ, ਨੀਚੇ ਵਾਲੀਆਂ ਲੇਅਰਸ ਜ਼ਿਆਦਾ ਡੈਂਸਰ ਹੈ, ਉੱਪਰ ਵਾਲੀਆਂ ਲੇਅਰਸ ਘੱਟ ਡੈਂਸਰ ਹੈ। ਹੁਣ ਜਦੋਂ ਕਿਸੇ ਸਟਾਰ ਤੋਂ ਲਾਈਟ ਐਟਮੋਸਫੀਅਰ ਦੇ ਅੰਦਰ ਐਂਟਰ ਕਰਦੀ ਹੈ ਤਾਂ ਐਟਮੋਸਫੀਰਿਕ ਰੀਫਰੈਕਸ਼ਨ ਦੀ ਵਜ੍ਹਾ ਨਾਲ ਇਹ ਬੈਂਡ ਹੋ ਕੇ ਅੱਖਾਂ ਤੱਕ ਪਹੁੰਚਦੀ ਹੈ। ਬਟ ਵੀ ਨੋ ਦੈਟ ਹਵਾ ਦਾ ਟੈਂਪਰੇਚਰ ਕੰਟੀਨਿਊਸਲੀ ਚੇਂਜ ਹੁੰਦਾ ਰਹਿੰਦਾ ਹੈ ਅਤੇ ਹਰ ਇੱਕ ਲੇਅਰ ਦੇ ਵਿੱਚ ਏਅਰ ਦੀ ਮੂਵਮੈਂਟ ਹੁੰਦੀ ਰਹਿੰਦੀ ਹੈ। ਅਤੇ ਡਿਊ ਟੂ ਦਿਸ ਵੇਰਿੰਗ ਐਟਮੋਸਫੀਅਰਿਕ ਕੰਡੀਸ਼ਨਸ ਲਾਈਟ ਦੀ ਰੀਫਰੈਕਸ਼ਨ ਵੀ ਚੇਂਜ ਹੁੰਦੀ ਰਹਿੰਦੀ ਹੈ। ਤਾਂ ਇਹਦਾ ਮਤਲਬ ਜਦੋਂ ਲਾਈਟ ਆਈਜ਼ ਦੇ ਵਿੱਚ ਪਹੁੰਚੂਗੀ, ਸਮਟਾਈਮਸ ਬ੍ਰਾਈਟ ਲਾਈਟ ਐਂਟਰ ਇਨ ਟੂ ਅਵਰ ਆਈਜ਼, ਸਮਟਾਈਮਸ ਡਿਮ ਲਾਈਟ ਐਂਟਰ ਇਨ ਟੂ ਅਵਰ ਆਈਜ਼। ਇਹਦੇ ਨਾਲ ਸਟਾਰ ਦੀ ਅਪੇਰੈਂਟ ਪੋਜੀਸ਼ਨ ਕੰਟੀਨਿਊਸਲੀ ਫਲਕਚੁਏਟ ਹੁੰਦੀ ਹੈ, ਮਤਲਬ ਕਦੇ ਤਾਂ ਅੱਖਾਂ 'ਚ ਬ੍ਰਾਈਟ ਲਾਈਟ ਐਂਟਰ ਕਰਦੀ ਹੈ, ਕਦੇ ਡਿਮ ਲਾਈਟ, ਤਾਂ ਸਟਾਰ ਦੀ ਅਪੇਰੈਂਟ ਪੋਜੀਸ਼ਨ ਫਲਕਚੁਏਟ ਕਰਦੀ ਦਿਖਾਈ ਦਿੰਦੀ ਹੈ, ਤਾਂ ਕਰਕੇ ਦੋਸਤੋ ਟਿਮ ਟਮਾਉਂਦੇ ਆ ਤਾਰੇ।